हाँ जी नमस्कार जी, स्वागत है तुहाडा सारिਆਂ ਦਾ ਤੁਹਾਡੇ ਆਪਣੇ ਚੈਨਲ ਟੀਚਿੰਗ ਗੁਰੂ ਦੇ ਉੱਤੇ। ਤਾਂ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਵੱਲੋਂ ਇੱਕ ਨਵੀਂ ਵੈਕੈਂਸੀ ਜਿਹੜੀ ਹੈਗੀ ਆ ਉਹ ਕੱਢੀ ਗਈਆਂ ਨੇ, ਜਿਹਦੇ ਵਿੱਚ ਟੋਟਲ ਜਿਹੜੀਆਂ ਪੋਸਟਾਂ ਨੇ 2632 ਪੋਸਟਾਂ ਨੇ। ਅਜੇ ऑफिशियल ਨੋਟੀਫਿਕੇਸ਼ਨ ਹੈ ਉਹ ਅਜੇ ਆਣਾ ਬਾਕੀ ਹੈ, ਜਿਹੜੀ ਪਬਲਿਕ ਨੋਟੀਫਿਕੇਸ਼ਨ ਹੈ ਉਹ ਹਜੇ ਕੱਢਿਆ ਗਿਆ ਹੈ। ਠੀਕ ਹੈ ਜੀ, ਤਾਂ ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਤਾਂ ਜੇਕਰ ਤੁਸੀਂ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਤਾਂ ਚੈਨਲ ਨੂੰ ਸਬਸਕ੍ਰਾइब ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਜਿਹਦੇ ਨਾਲ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਤੁਹਾਨੂੰ ਮਿਲਦੀ ਰਹੇ। ਤੇ ਤੁਹਾਨੂੰ ਪਤਾ ਹੀ ਹੈ पंजाब स्टेट पावर कॉरपोरेशन यानी कि इलैक्ट्रिकल ਜਿਹੜੇ ਹੈਗੇ ਨੇ ਆਪਣੇ ਜਿਹੜੇ ਬਿਜਲੀ ਆਂਦੀ ਹੈ ਉਹਦੇ ਵਿੱਚ ਜਿਹੜੀਆਂ ਪੋਸਟਾਂ ਨੇ ਉਹਦੇ ਵਿੱਚ ਕੱਢੀ ਗਈਆਂ ਨੇ। ਪੋਸਟਾਂ ਦੀ ਦੇਖ ਲਓ, ਕਲਰਕ ਦੀਆਂ ਹੈਗੀਆਂ ਨੇ 549 ਪੋਸਟਾਂ, ਰੈਵਨਿਊ ਅਕਾਊਂਟੈਂਟ ਦੀਆਂ 18 ਨੇ, ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਦੀਆਂ 75 ਪੋਸਟਾਂ ਨੇ, ਅਸਿਸਟੈਂਟ ਲਾਈਨਮੈਨ ਦੀਆਂ 1700, ਅਸਿਸਟੈਂਟ ਸਬ ਸਟੇਸ਼ਨ ਅਟੈਂਡੈਂਟ ਦੀਆਂ 290 ਪੋਸਟਾਂ ਨੇ। ਟੋਟਲ ਮਿਲਾ ਕੇ ਕਿਹਾ ਗਿਆ ਹੈ ਕਿ 2632 ਦੇ ਨੇੜੇ ਜਿਹੜੀਆਂ ਪੋਸਟਾਂ ਨੇ ਉਹ ਹੋਣਗੀਆਂ। ਟੈਂਟੇਟਿਵਸ ਨੇ ਅਜੇ ਇਹ ਥੋੜੀਆਂ ਘਟਾਈਆਂ ਵੀ ਜਾ ਸਕਦੀਆਂ ਨੇ, ਥੋੜੀ ਜਿਹੀਆਂ ਵਧਾਈਆਂ ਵੀ ਜਾ ਸਕਦੀਆਂ ਨੇ। ਉਸ ਤੋਂ ਬਾਅਦ ਇੱਥੇ ਨੋਟ ਦੇਖੋ, ਨੋਟ ਤੇ ਕਿਹਾ ਦਾ ਡਿਟੇਲ ਐਡਵਰਟਾਈਜ਼ਮੈਂਟ ਅਲੋਂਗ ਵਿਦ ਦੀ ਕੈਟਾਗਰੀ ਵਾਈਜ਼ ਬ੍ਰੇਕਅਪ, ਐਲੀਜੀਬਿਲਟੀ ਕ੍ਰਾਈਟੇਰੀਆ ਕੀ ਹੋਊਗਾ, ਪੇ ਸਕੇਲ ਤੁਹਾਡੀ ਕੀ ਰਹਿਣਗੀ, ਸਿਲੈਕਸ਼ਨ ਕ੍ਰਾਈਟੇਰੀਆ ਕੀ ਰਹੂਗਾ, ਅਦਰ ਟਰਮਸ ਤੇ ਕੰਡੀਸ਼ਨ ਜਿਹੜੀਆਂ ਹੈਗੀਆਂ ਨੇ ਉਹ ਤੁਹਾਨੂੰ 15/3/2021 ਤੋਂ ਬਾਅਦ ਜਿਹੜਾ ਹੈਗਾ PSPCL ਦੀ ਜਿਹੜੀ ऑफिशियल ਸਾਈਟ ਹੈ ਉਹਦੇ ਉੱਤੇ ਤੁਹਾਨੂੰ ਦੱਸ ਦਿੱਤਾ ਜਾਊਗਾ। अजे सिर्फ ये पब्लिक नोटिस है वो कढ़िया गया है, ऑफिशियल नोटिफिकेशन अजे इहदा आना बाकी है। तो आप उम्मीद करते हैं 15/3/2021 तो ही बाद ही 15 मार्च तो बाद ही वो आवेगा। तो अपने लवे अजे ये वास्ते 20-25 दिन हैगे ने ऑफिशियल नोटिफिकेशन आने तक। तो आप ये मन के चल सकते हैं कि ये ਜਿਹੜੀਆਂ वैकेंसियां निकलन आउणियां ने ते आपां ओहदी अपने हुण तो ही ਜਿਹੜੀ ਇਹਦੀਆਂ ਤਿਆਰੀਆਂ ਨੇ ਉਹ शुरू कर दईए। ठीक है जी, तो एक होर वैकेंसी ਜਿਹੜੀ ਹੈਗੀ है मतलब ਉਹਦਾ भी नोटिस आया पंजाब पुलिस की ਜਿਹੜੀ वैकेंसी है। ਤਾਂ ਨੈਕਸਟ ਵੀਡੀਓ ਦੇ ਵਿੱਚ ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਠੀਕ ਹੈ ਜੀ, ਤਾਂ ਜਿਹੜੇ ਵੀ ਇਹਦੇ ਰਿਲੇਟਡ ਜਿਹੜੇ ਹੈਗੇ ਨੇ ਪੋਸਟਾਂ ਭਰਨਾ ਚਾਹੁੰਦੇ ਨੇ ਤਾਂ ਉਹ ਹੁਣ ਤੋਂ ਹੀ ਆਪਣੀ ਜਿਹੜੀਆਂ ਤਿਆਰੀਆਂ ਨੇ ਥੋੜੀ ਬਹੁਤੀ ਉਹ ਸ਼ੁਰੂ ਕਰ ਦਿਓ। ਠੀਕ ਹੈ ਜੀ, ਤਾਂ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ, ਧੰਨਵਾਦ। ਔਰ ਤੁਸੀਂ ਸਾਡੇ ਜਿਹੜੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਵੀ ਜੁਆਇਨ ਹੋ ਸਕਦੇ ਹੋ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਹੋਇਆ, ਜਿਹਦੇ ਵਿੱਚ ਤੁਹਾਨੂੰ ਇਹਦਾ ਨੋਟਿਸ ਹੈ ਉਹ ਉੱਥੇ ਮਿਲ ਜਾਣਾ ਹੈ। ਉਸ ਤੋਂ ਬਾਅਦ ਜਿਹਨੂੰ ਇਹਦੇ ਰਿਲੇਟਡ ਜਿਹੜੇ ਨੋਟਸ ਨੇ ਉਹ ਵੀ ਤੁਹਾਨੂੰ ਅਸੀਂ ਪ੍ਰੋਵਾਈਡ ਹੈ ਜਿਹੜੇ ਉਹ ਟਾਈਮ ਟੂ ਟਾਈਮ ਸਿਰ ਤੇ ਕਰਾਉਂਦੇ ਰਹਾਂਗੇ। ਠੀਕ ਹੈ ਜੀ, ਧੰਨਵਾਦ।